खबर खडूर साहब तो जिथे कि एक पिंड दे साबका सरपंच ने ही कुट-कुट के मार दिता एक गरीब बंदा। खबर की है आओ तुहानूं सुना दिंदे हां। जिला तरनतारन दे अधीन आउंदे कस्बा खडूर साहब विच पिंड दे साबका सरपंच ने कुट-कुट के एक गरीब बंदा ही मार दिता। मीडिया दे नाल गलबात करदे होए परिवारक मैंबरां ने दस्सिया कि रणजीत सिंह पुत्तर पूरन सिंह उम्र जिसदी करीबन 35 सालां दा सी जो घर ਦਾ ਗੁਜ਼ਾਰਾ ਕਰਨ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ मौके ते पहुंच के जांच जिहड़ी ओह शुरू कर दी है ते जो भी दोषी होएगा उस नूं जल्द तो जल्द गिरफ्तार कर लिया जाएगा ते मुढली कार्रवाई जिहड़ी ओह कीती जाएगी। पिंड खडूर घटना भाजी घरों गया चंगा भला गया जो कोई गल बात नहीं आ कूड़ा भी आंदा मैं सुट आना ते बाद चो मुड़ के अद्धी कराल 9:30 बजे का टाइम है मुंडे नूं छड्ड के गए कि इहनूं कुੱਟਿਆ बड़ा जो मैं भी उत्ते दवाई पाउण लगी तू किवें अंदर कड़िया अंदर उत्ते राची डिग गया मुड़ के उठिया नहीं जो गया मैं उजड़ गई मेरे बच्चों का की होगा। रणजीत सिंह 37 साल। हाँ जी मैं इन्हां दी वाइफ भी कुड़ी मुंडा मैं काम करती जो 100 रुपया दिहाड़ी पा के अपने बच्चों का टाइम पास करती मारा वे सट्टा लगिया देखो जगिंदर कौर की लगदा इस तो बड़ा है मेरा मुंडा की घटना है सारी है। हाँ जी की गलबात होई है मैं तो इत्थे नहीं मैं IT च रहनी वड्डे मुंडे कोल मैं तो मरिया ही सुनिया ये मैं प्यारी झूठ मारा मैनू फोन गया तो फिर असीं आ गए। किन्ना वाला कुੱਟਿਆ ਗਿਆ हाँ जी कुੱਟ मार ਕੀਤੀ गई है कुੱਟ मार कुੱਟਿਆ के ਲੱਕ किन्ने कुੱਟਿਆ जी पता लगा किन्ने कुੱਟਿਆ मैनू नहीं इन्ना ख्याल आया गिंदर कोई आंदे पता नहीं केड़ा गिंदर के गिंदर आ कोई सरपंच इत्थे गिंदर ने खडूर साहब ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਦੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਦੇ ਬੰਨ ਕੇ ਕੁੱਟਦੀ ਰਹੇ। ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ। ਕਿੱਥੋਂ ਦਾ ਉਹ ਵਿਅਕਤੀ? ਖਡੂਰ ਸਾਹਿਬ ਦਾ ਜੀ। ਹਾਂਜੀ ਰਣਜੀਤ ਸਿੰਘ ਇਹਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ 'ਤੇ ਪਹੁੰਚਿਆ ਅਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ 'ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। खबर खडूर साहब तो जिथे कि एक पिंड दे साबका सरपंच ने ही कुट-कुट के मार दिता एक गरीब बंदा। खबर की है आओ तुहानूं सुना दिंदे हां। जिला तरनतारन दे अधीन आउंदे कस्बा खडूर साहब विच पिंड दे साबका सरपंच ने कुट-कुट के एक गरीब बंदा ही मार दिता। मीडिया दे नाल गलबात करदे होए परिवारक मैंबरां ने दस्सिया कि रणजीत सिंह पुत्तर पूरन सिंह उम्र जिसदी करीबन 35 सालां दा सी जो घर ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ मौके ते पहुंच के जांच जिहड़ी ओह शुरू कर दी है ते जो भी दोषी होएगा उस नूं जल्द तो जल्द गिरफ्तार कर लिया जाएगा ते मुढली कार्रवाई जिहड़ी ओह कीती जाएगी।
ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਰਣਜੀਤ ਸਿੰਘ। ਕਿੰਨੀ ਉਮਰ ਸੀ? 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਮੰਗ ਕਰਦੇ ਜੀ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਲੱਗਦਾ ਸੀ ਕਿਹਦੇ ਨਾਲ ਕੁੱਟਮਾਰ ਕੀਤੀ ਗਈ ਸਾਰੀ? ਮਾਰਾ ਵੇ ਸੱਟਾਂ ਲੱਗੀਆਂ। ਆ ਵੇਖੋ ਮੇਰਾ ਨਾਂ ਜਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਮੈਂ ਤੇ ਇੱਥੇ ਨਹੀਂ, ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫੇਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ। ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਨੇ ਕੁੱਟ ਕੇ ਦੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਦੇ ਬੰਨ ਕੇ ਕੁੱਟਦੇ ਰਹੇ। ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ। ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ। ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ 'ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ 'ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ। ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਰਣਜੀਤ ਸਿੰਘ। ਕਿੰਨੀ ਉਮਰ ਸੀ? 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਮੰਗ ਕਰਦੇ ਜੀ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਲੱਗਦਾ ਸੀ ਕਿਹਦੇ ਨਾਲ ਕੁੱਟਮਾਰ ਕੀਤੀ ਗਈ ਸਾਰੀ? ਮਾਰਾ ਵੇ ਸੱਟਾਂ ਲੱਗੀਆਂ। ਆ ਵੇਖੋ ਮੇਰਾ ਨਾਂ ਜਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਮੈਂ ਤੇ ਇੱਥੇ ਨਹੀਂ, ਮੈਂ ਉਹ IT ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ।
ਇਹ ਮੈਂ ਪਿਆਦੀ ਝੂਠ ਮਾਰਾਂ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ ਕੇ ਲੱਕ ਤੋਂ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਸੀ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਜੀ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਵੀ ਨਾਂ ਗਿੰਦਰ ਦਾ ਰਹਿੰਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਜੇ ਕਲੀਅਰ ਨਹੀਂ ਹੋਇਆ ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਮੁੰਡਾ ਕੀ ਮੰਗ ਕਰਦੇ ਜੀ ਮੈਂ ਤਾਂ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿਹਨੇ ਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ ਕੀ ਘਟਨਾ ਸੀ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਮੈਂ ਤਾਂ ਇੱਥੇ ਨਹੀਂ ਮੈਂ ਉਹ IT ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤਾਂ ਮਰਿਆ ਹੀ ਸੁਣਿਆ ਇਹ ਮੈਂ ਪਿਆਦੀ ਝੂਠ ਮਾਰਾਂ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ ਕੇ ਲੱਕ ਤੋਂ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਸੀ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਵੀ ਨਾਂ ਗਿੰਦਰ ਦਾ ਰਹਿੰਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਜੇ ਕਲੀਅਰ ਨਹੀਂ ਹੋਇਆ
ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਅਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਿਆ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਰਣਜੀਤ ਸਿੰਘ 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਮੰਗ ਕਰਦੇ ਜੀ ਮੈਂ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਲੱਗਦਾ ਸੀ ਕਿਹਨੇ ਨੂੰ ਕੁੱਟ ਮਾਰ ਕੀਤੀ ਗਈ ਸਾਰੀ? ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟ ਮਾਰ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟ ਮਾਰ ਕੀਤੀ ਗਈ ਹੈ? ਹਾਂਜੀ ਕੁੱਟ ਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ। ਮੈਂ ਦੇਖਿਆ ਨਹੀਂਗਾ, ਮੈਂ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ
ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਨੂੰ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਹੋਈ ਹੈ ਪਤਾ ਨੀ, ਮੈਂ ਤੇ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਕੁੱਟਮਾਰ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ 8 ਲੱਖ ਤੋਂ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ ਸਾਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੋਈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਨਹੀਂ, ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਵੀ ਨਾਮ ਗਿੰਦਰ ਦਾ ਲੈਂਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਭੋਗ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਨੂੰ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ
ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੈ ਪਤਾ ਨਹੀਂ, ਮੈਂ ਤਾਂ ਇੱਥੇ ਨਹੀਂ, ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤਾਂ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾਂ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ? ਹਾਂਜੀ ਕੁੱਟ ਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ ਕੇ ਲੱਕ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਦੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਦੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟ ਮਾਰ ਕੀਤੀ ਗਈ ਹੈ? ਹਾਂਜੀ ਕੁੱਟ ਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ। ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ। ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਅਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਕੀ ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਿਆ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿਹਦੇ ਵੱਲੋਂ ਕੁੱਟ ਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਪਤਾ ਨਹੀਂ, ਮੈਂ ਤਾਂ ਇੱਥੇ ਨਹੀਂ, ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤਾਂ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾਂ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ? ਹਾਂਜੀ ਕੁੱਟ ਮਾਰ ਵੀ ਕੀਤੀ ਗਈ ਹੈ? ਕੁੱਟ ਮਾਰ ਕੁੱਟਿਆ ਕੇ ਲੱਕ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਦੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਦੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟ ਮਾਰ ਕੀਤੀ ਗਈ ਹੈ? ਹਾਂਜੀ, ਕੁੱਟ ਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ। ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ। ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ,
ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ। ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ 8 ਲੱਖ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ। ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਦਾ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਨੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ੍ਹ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ
ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਮੁੰਡਾ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ ਕੀ ਘਟਨਾ ਸੀ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਪਤਾ ਸਾਰੀ ਹੋਈ ਹੈ ਪਤਾ ਨੀ, ਮੈਂ ਤੇ ਇੱਥੇ ਨਹੀਂ ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ ਕੇ ਲੱਕ ਤੋਂ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਸਾਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਸੀ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਜੀ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਵੀ ਨਾਮ ਗਿੰਦਰ ਦਾ ਲੈਂਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਰਣਜੀਤ ਸਿੰਘ ਕਿੰਨੀ ਕੁ ਉਮਰ ਸੀ? 37 ਸਾਲ
ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਮੁੰਡਾ ਏ। ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਤਾਂ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੇ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਪਤਾ ਨਹੀਂ ਮੈਂ ਤਾਂ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤਾਂ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਜਿਹੜੀ ਕੁੱਟਮਾਰ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ 8 ਲੱਖ ਤੋਂ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਨੇ ਕੁੱਟ ਕੇ ਦੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਦੇ ਬੰਨ ਕੇ ਕੁੱਟਦੀ ਰਹੇ ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਕੀ ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਿਆ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰੋਂ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਰਣਜੀਤ ਸਿੰਘ ਕਿੰਨੀ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਮੁੰਡਾ ਏ। ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਤਾਂ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੇ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਪਤਾ ਨਹੀਂ ਮੈਂ ਤਾਂ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤਾਂ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਜਿਹੜੀ ਕੁੱਟਮਾਰ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ 8 ਲੱਖ ਤੋਂ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਨੇ ਕੁੱਟ ਕੇ ਦੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਦੇ ਬੰਨ ਕੇ ਕੁੱਟਦੀ ਰਹੇ
ਕਿੰਨੇ ਕਿਹਦੇ ਨਹੀਂ, ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ of ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ, ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ ਵੇ। ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ, ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨੀ, ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾਂ, ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ, ਜਿਹੜੀ ਕੁੱਟਮਾਰ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ 8 ਲੱਖ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ। ਪੁਲਿਸ ਆਈ ਸੀ ਮੌਕੇ ਤੇ? ਹਾਂਜੀ, ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਦਾ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ, ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ of ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ
ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੇ ਕੁੱਟ ਮਾਰ ਕੀਤੀ ਗਈ ਸਾਰੀ? ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ, ਕੀ ਗੱਲਬਾਤ ਹੋਈ ਪਤਾ ਸਾਰੀ? ਹੋਈ ਹੈ? ਪਤਾ ਨਹੀਂ, ਮੈਂ ਤਾਂ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤਾਂ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ? ਹਾਂਜੀ, ਜਿਹੜੀ ਕੁੱਟ ਮਾਰ ਕੀਤੀ ਗਈ ਹੈ? ਕੁੱਟ ਮਾਰ ਕੁੱਟਿਆ 8 ਲੱਖ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ। ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟ ਮਾਰ ਕੀਤੀ ਗਈ ਹੈ? ਹਾਂਜੀ, ਕੁੱਟ ਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ। ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ, ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ। ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ?
ਅੰਦਰੋਂ ਉੱਤੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ? 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਹੀ ਆ ਕਿੰਨੇ ਬੱਚੇ ਨੇ ਕੁੜੀ ਨੂੰ ਮੈਂ ਕੀ ਮੰਗ ਕਰਦੇ ਜੀ? ਅਗਾਂਹ ਤੱਕ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ। ਕੀ ਘਟਨਾ ਸੀ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ ਪਤਾ ਨਹੀਂ ਮੈਂ ਤੇ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਨੂੰ ਫੋਨ ਗਿਆ ਤੇ ਫੇਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਸੀ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ 'ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ 'ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਹੀ ਆ। ਕਿੰਨੇ ਬੱਚੇ ਨੇ ਕੁੜੀ ਨੂੰ ਮੈਂ ਕੀ ਮੰਗ ਕਰਦੇ ਜੀ? ਅਗਾਂਹ ਤੱਕ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਸਾਰੀ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ। ਕੀ ਘਟਨਾ ਸੀ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ ਪਤਾ ਨਹੀਂ ਮੈਂ ਤੇ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ
ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ 8 ਲੱਖ ਤੋਂ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਗੱਲ ਸਹੀ ਹੈ ਦੱਸੋ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਸੀ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਵੀ ਨਾਂ ਗਿੰਦਰ ਦਾ ਲੈਂਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰੋਂ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਮੁੰਡਾ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ ਕੀ ਘਟਨਾ ਸੀ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਮੈਂ ਤਾਂ ਇੱਥੇ ਨਹੀਂ ਮੈਂ ਉਹ IT ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤਾਂ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ 8 ਲੱਖ ਤੋਂ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਗੱਲ ਸਹੀ ਹੈ ਦੱਸੋ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਸੀ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਨਾਂ ਗਿੰਦਰ ਦਾ ਲੈਂਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਜੇ ਕਲੀਅਰ ਨਹੀਂ ਹੋਇਆ।
ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੂੰ ਕੁੱਟ ਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ। ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਸੀ ਸਾਰੀ ਇਹ? ਹਾਂਜੀ, ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨਹੀਂ, ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ, ਜਿਹੜੀ ਕੁੱਟ ਮਾਰ ਕੀਤੀ ਗਈ ਹੈ? ਕੁੱਟ ਮਾਰ ਕੁੱਟਿਆ ਕੇ ਲੱਕ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ, ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਦਾ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਸੀ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟ ਮਾਰ ਕੀਤੀ ਗਈ ਹੈ? ਹਾਂਜੀ, ਕੁੱਟ ਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ, ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ
ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਕੀ ਨਾਮ ਕਿਹੜਾ ਪਿੰਡ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਨੂੰ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਤਾਂ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿਹਨੇ ਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਇਸ ਤੁਹਾਡਾ ਇਹ ਮੇਰਾ ਮੁੰਡਾ ਕੀ ਘਟਨਾ ਹੋਈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਹੈ ਪਤਾ ਨੀ, ਮੈਂ ਤਾਂ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤਾਂ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੋਈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੀ ਰਹੇ ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਵੀ ਨਾਂ ਗਿੰਦਰ ਦਾ ਰਹਿੰਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਕੀ ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਨੂੰ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਤਾਂ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿਹਨੇ ਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ
ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ ਪਤਾ ਨਹੀਂ ਮੈਂ ਤੇ ਇੱਥੇ ਨਹੀਂ, ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾਂ। ਮੈਨੂੰ ਫੋਨ ਗਿਆ ਤੇ ਫੇਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਦੇ ਕੁੱਟ ਕੇ ਦੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਦੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੋਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ। ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਹੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ। ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨਹੀਂ ਮੈਂ ਤੇ ਇੱਥੇ ਨਹੀਂ, ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾਂ। ਮੈਨੂੰ ਫੋਨ ਗਿਆ ਤੇ ਫੇਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਦੇ ਕੁੱਟ ਕੇ ਦੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਦੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ, ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ,
ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਰਣਜੀਤ ਸਿੰਘ, 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੇ ਕੁੱਟ ਮਾਰ ਕੀਤੀ ਗਈ ਸਾਰੀ? ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਪਤਾ ਸਾਰੀ? ਹੋਈ ਹੈ? ਪਤਾ ਨਹੀਂ, ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ? ਹਾਂਜੀ ਜਿਹੜੀ ਕੁੱਟ ਮਾਰ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ ਕੇ ਲੱਕ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟ ਮਾਰ ਕੀਤੀ ਗਈ ਹੈ? ਹਾਂਜੀ ਕੁੱਟ ਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ
ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਕੀ ਨਾਮ ਕਿਹੜਾ ਪਿੰਡ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਿਆ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰੋਂ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਹੀ ਆ ਕਿੰਨੇ ਬੱਚੇ ਨੇ ਕੁੜੀ ਨੂੰ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿਹਨੇ ਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ ਕੀ ਘਟਨਾ ਹੋਈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਹੋਈ ਹੈ ਪਤਾ ਨਹੀਂ ਮੈਂ ਤੇ ਇੱਥੇ ਨਹੀਂ ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੋਈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਅਜੇ ਕਲੀਅਰ ਨਹੀਂ ਹੋਇਆ ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਖਬਰ ਖਡੂਰ ਸਾਹਿਬ ਤੋਂ ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਕੀ ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਿਆ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰੋਂ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ
ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਮੁੰਡਾ ਵੇ। ਕੀ ਮੰਗ ਕਰਦੇ ਜੀ ਗਾਂ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਹੋਈ ਹੈ ਪਤਾ ਨੀ, ਮੈਂ ਤੇ ਇੱਥੇ ਨਹੀਂ, ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ 8 ਲੱਖ ਤੋਂ। ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਗਿੰਦਰ ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਵੀ ਨਾਂ ਗਿੰਦਰ ਦਾ ਲੈਂਦੇ ਆ। ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ ਕੁੜੀ ਮੁੰਡਾ ਵੇ। ਕੀ ਮੰਗ ਕਰਦੇ ਜੀ ਗਾਂ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਹੋਈ ਹੈ ਪਤਾ ਨੀ, ਮੈਂ ਤੇ ਇੱਥੇ ਨਹੀਂ, ਮੈਂ ਉਹ IT ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ 8 ਲੱਖ ਤੋਂ। ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਗਿੰਦਰ ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ।
ਕਿੰਨੇ ਕਿਹਦੇ ਨਹੀਂ, ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ? ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ, ਚੰਗਾ ਭਲਾ ਗਿਆ, ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ, ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ, ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ, ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ ਵੇ। ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ, ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ, ਆਹ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਸੀ ਸਾਰੀ ਇਹ? ਹਾਂਜੀ, ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨੀ, ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾਂ, ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ, ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰ ਕੁੱਟਿਆ ਕੇ ਲੱਕ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ, ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਦਾ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਸੀ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ, ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ
ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਕੀ ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਤਾਂ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿਹਨੇ ਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਇਸ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਪਤਾ ਸਾਰੀ? ਹੋਈ ਹੈ? ਮੈਂ ਤਾਂ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤਾਂ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾਂ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ। ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ। ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਕੀ ਨਾਮ ਕਿਹੜਾ ਪਿੰਡ?
ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਮੈਂ ਕੀ ਮੰਗ ਕਰਦੇ ਜੀ? ਅਗਾਂਹ ਤੱਕ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿਹਨੇ ਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨਹੀਂ, ਮੈਂ ਤੇ ਇੱਥੇ ਨਹੀਂ, ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫੇਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਦੇ ਕੁੱਟ ਕੇ ਦੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਦੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ। ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਮੈਂ ਕੀ ਮੰਗ ਕਰਦੇ ਜੀ? ਅਗਾਂਹ ਤੱਕ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿਹਨੇ ਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨਹੀਂ, ਮੈਂ ਤੇ ਇੱਥੇ ਨਹੀਂ, ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ।
ਐਵੇਂ ਪਿਆਦੀ ਝੂਠ ਮਾਰਾਂ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ 8 ਲੱਖ ਤੋਂ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਗੱਲ ਸਹੀ ਹੈ ਦੱਸੋ। ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਸੀ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਵੀ ਨਾਂ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ? ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ ਕੀ ਘਟਨਾ ਸੀ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਪਤਾ ਸਾਰੀ? ਹੋਈ ਹੈ? ਪਤਾ ਨਹੀਂ ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ, ਐਵੇਂ ਪਿਆਦੀ ਝੂਠ ਮਾਰਾਂ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰ ਕੁੱਟਿਆ 8 ਲੱਖ ਤੋਂ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਗੱਲ ਸਹੀ ਹੈ ਦੱਸੋ। ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਸੀ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ, ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਂ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ।
ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਅਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਰਣਜੀਤ ਸਿੰਘ, 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਮੰਗ ਕਰਦੇ ਜੀ ਮੈਂ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਲੱਗਦਾ ਸੀ ਕਿਹਦੇ ਨਾਲ ਕੁੱਟਮਾਰ ਕੀਤੀ ਗਈ ਸਾਰੀ? ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ? ਹਾਂਜੀ, ਕੀ ਗੱਲਬਾਤ ਹੋਈ ਸਾਰੀ? ਪਤਾ ਨਹੀਂ, ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ, ਜਿਹੜੀ ਕੁੱਟਮਾਰ ਕਿੱਤੀ ਗਈ ਹੈ? ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ, ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਦੇ ਕੁੱਟ ਕੇ ਦੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਦੇ ਬੰਨ ਕੇ ਕੁੱਟਦੇ ਰਹੇ। ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ, ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ, ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ
ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਮੁੰਡਾ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਹੋਈ ਹੈ ਪਤਾ ਨਹੀਂ ਮੈਂ ਤੇ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਜਿਹੜੀ ਕੁੱਟਮਾਰ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ 8 ਲੱਖ ਤੋਂ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਸਾਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੋਈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਵੀ ਨਾਂ ਗਿੰਦਰ ਦਾ ਲੈਂਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਜੇ ਕਲੀਅਰ ਨਹੀਂ ਹੋਇਆ ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਮੁੰਡਾ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ
ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਪਤਾ ਸਾਰੀ ਹੋਈ ਹੈ ਪਤਾ ਨਹੀਂ ਮੈਂ ਤਾਂ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤਾਂ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾਂ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਗੱਲ ਸਹੀ ਦੱਸੋ। ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਜੀ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ? ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨਹੀਂ ਮੈਂ ਤਾਂ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤਾਂ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾਂ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਗੱਲ ਸਹੀ ਦੱਸੋ। ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਜੀ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ, ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ,
ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਰਣਜੀਤ ਸਿੰਘ, 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਤਾਂ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੇ ਕੁੱਟ ਮਾਰ ਕੀਤੀ ਗਈ ਸਾਰੀ? ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਮੈਂ ਤਾਂ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤਾਂ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ? ਹਾਂਜੀ ਜਿਹੜੀ ਕੁੱਟ ਮਾਰ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ। ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿਹਦੇ ਵੱਲੋਂ ਕੁੱਟ ਮਾਰ ਕੀਤੀ ਗਈ ਹੈ? ਹਾਂਜੀ ਕੁੱਟ ਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ
ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰੋਂ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਨੂੰ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿਹਨੇ ਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਪਤਾ ਨਹੀਂ ਮੈਂ ਤੇ ਇੱਥੇ ਨਹੀਂ ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਗੱਲ ਸਹੀ ਹੈ ਦੱਸੋ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੋਈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਦੇ ਕੁੱਟ ਕੇ ਦੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਦੇ ਬੰਨ ਕੇ ਕੁੱਟਦੇ ਰਹੇ। ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਅਜੇ ਕਲੀਅਰ ਨਹੀਂ ਹੋਇਆ ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਖਬਰ ਖਡੂਰ ਸਾਹਿਬ ਤੋਂ ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰੋਂ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ
ਕੁੜੀ ਨੂੰ ਮੈਂ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿਹਨੇ ਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ। ਕੀ ਘਟਨਾ ਸੀ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਹੋਈ ਹੈ ਪਤਾ ਨੀ, ਮੈਂ ਤੇ ਇੱਥੇ ਨਹੀਂ, ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ ਮੈਂ, ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਕੁੱਟਮਾਰ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ 8 ਲੱਖ ਤੋਂ। ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ ਸਾਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਸੀ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਵੀ ਨਾਂ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਕੀ ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ ਕੁੜੀ ਨੂੰ ਮੈਂ ਕੀ ਮੰਗ ਕਰਦੇ ਜੀ ਅਗਾਂਹ ਤੱਕ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿਹਨੇ ਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ। ਕੀ ਘਟਨਾ ਸੀ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ ਪਤਾ ਨੀ, ਮੈਂ ਤੇ ਇੱਥੇ ਨਹੀਂ, ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ ਮੈਂ, ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਕੁੱਟਮਾਰ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ 8 ਲੱਖ ਤੋਂ। ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ ਸਾਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਸੀ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਹਾਂਜੀ
ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ, ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਅਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ? ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ, ਚੰਗਾ ਭਲਾ ਗਿਆ, ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ, ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ, ਮੁੰਡੇ ਨੂੰ ਛੱਡ ਕੇ ਗਿਆ ਕਿ ਇਹਨੂੰ ਕੁੱਟਿਆ ਬੜਾ, ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ, ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ। ਰਣਜੀਤ ਸਿੰਘ, 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ, ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ, ਆਹ ਵੇਖੋ। ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ, ਕੀ ਗੱਲਬਾਤ ਹੋਈ ਸਾਰੀ? ਪਤਾ ਨੀ, ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ, ਇਹ ਮੈਂ ਪਿਆ ਦੀ ਝੂਠ ਮਾਰਾਂ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ, ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰੇ, ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ, ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ, ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਦੇ ਕੁੱਟ ਕੇ ਦੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਦੇ ਬੰਨ ਕੇ ਕੁੱਟਦੇ ਰਹੇ। ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ, ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ, ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ
ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਰਣਜੀਤ ਸਿੰਘ ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ ਕੇ ਲੱਕ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ। ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ।
ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਨੂੰ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੇ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ ਮੇਰਾ ਨਾਂ ਜੋਗਿੰਦਰ ਕੌਰ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ ਕੀ ਘਟਨਾ ਹੈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਪਤਾ ਸਾਰੀ ਹੋਈ ਹੈ ਪਤਾ ਨਹੀਂ ਮੈਂ ਤਾਂ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤਾਂ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ ਕੇ ਲੱਕ ਤੋਂ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਗੱਲ ਸਹੀ ਦੱਸੋ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੀ ਰਹੇ ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਕੀ ਨਾਮ ਹੈ, ਕਿਹੜਾ ਪਿੰਡ ਖਡੂਰ ਸਾਹਿਬ ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਨੂੰ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੇ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ ਮੇਰਾ ਨਾਂ ਜੋਗਿੰਦਰ ਕੌਰ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ ਕੀ ਘਟਨਾ ਹੈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਪਤਾ ਸਾਰੀ ਹੋਈ ਹੈ ਪਤਾ ਨਹੀਂ ਮੈਂ ਤਾਂ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤਾਂ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ
ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ ਕੇ ਲੱਕ ਤੋਂ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਗੱਲ ਸਹੀ ਹੈ ਦੱਸੋ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਸੀ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਜੀ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਵੀ ਨਾਂ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ ਨਾਂ ਸੀਗਾ ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ ਕੁੜੀ ਮੁੰਡਾ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੇ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ ਕੀ ਘਟਨਾ ਸੀ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਹੋਈ ਹੈ ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾਂ, ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ ਕੇ ਲੱਕ ਤੋਂ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਗੱਲ ਸਹੀ ਹੈ ਦੱਸੋ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਸੀ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ, ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਨਾਂ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ।
ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਿਆ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਕੁੱਟ ਮਾਰਾ ਵੇ, ਸੱਟਾਂ ਲੱਗੀਆਂ ਆ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ, ਕੀ ਗੱਲਬਾਤ ਹੋਈ ਸਾਰੀ? ਹੈ? ਪਤਾ ਨਹੀਂ, ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ? ਹਾਂਜੀ, ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰੇ, ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ, ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ, ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਦੇ ਕੁੱਟ ਕੇ ਦੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਦੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ, ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ, ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ।
ਕੀ ਨਾਮ ਕਿਹੜਾ ਪਿੰਡ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਮੁੰਡਾ ਵੇ। ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਹੋਈ ਹੈ ਪਤਾ ਨੀ, ਮੈਂ ਤੇ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ 8 ਲੱਖ ਤੋਂ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੋਈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਦੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਵੀ ਨਾਮ ਗਿੰਦਰ ਦਾ ਲੈਂਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਤੇ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਜੇ ਕਲੀਅਰ ਨਹੀਂ ਹੋਇਆ ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਖਬਰ ਖਡੂਰ ਸਾਹਿਬ ਤੋਂ ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਕੀ ਨਾਮ ਕਿਹੜਾ ਪਿੰਡ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਮੁੰਡਾ ਵੇ। ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ।
ਕੀ ਘਟਨਾ ਹੈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਹੋਈ ਹੈ? ਪਤਾ ਨਹੀਂ ਮੈਂ ਤੇ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ 8 ਲੱਖ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਗੱਲ ਸਹੀ ਹੈ ਦੱਸੋ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੀ ਰਹੇ ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾ ਗਿੰਦਰ ਦਾ ਰਹਿੰਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਅਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਕੀ ਨਾਮ ਆ, ਕਿਹੜਾ ਪਿੰਡ? ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਿਆ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰੋਂ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ? ਕੁੜੀ ਨੂੰ ਮੈਂ ਕੀ ਮੰਗ ਕਰਦੇ ਜੀ ਅਗਾਂਹ ਤੱਕ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ ਕੀ ਘਟਨਾ ਹੈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ ਹੋਈ ਹੈ? ਪਤਾ ਨਹੀਂ ਮੈਂ ਤੇ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰ ਕੁੱਟਿਆ 8 ਲੱਖ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਗੱਲ ਸਹੀ ਹੈ ਦੱਸੋ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੀ ਰਹੇ ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾ ਗਿੰਦਰ ਦਾ ਰਹਿੰਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ
ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ ਕੇ ਲੱਕ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ। ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਦਾ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ
ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰੋਂ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਨੂੰ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੇ ਕੁੱਟ ਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਪਤਾ ਸਾਰੀ ਹੋਈ ਹੈ ਪਤਾ ਨਹੀਂ ਮੈਂ ਤਾਂ ਇੱਥੇ ਨਹੀਂ ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤਾਂ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟ ਮਾਰ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ ਕੇ ਲੱਕ ਤੋਂ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੋਈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟ ਮਾਰ ਕੀਤੀ ਗਈ ਹੈ ਹਾਂਜੀ ਕੁੱਟ ਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਉਹ ਵਿਅਕਤੀ ਖਡੂਰ ਸਾਹਿਬ ਦਾ। ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰੋਂ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਨੂੰ ਕੀ ਮੰਗ ਕਰਦੇ ਜੀ
ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ ਫਿਰ ਨਾ ਜੋਗਿੰਦਰ ਕੌਰ ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ ਕੀ ਘਟਨਾ ਸੀ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਹੈ ਪਤਾ ਨਹੀਂ ਮੈਂ ਤੇ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ 8 ਲੱਖ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਸੀ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਜੀ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਵੀ ਨਾਮ ਗਿੰਦਰ ਦਾ ਲੈਂਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਜੇ ਕਲੀਅਰ ਨਹੀਂ ਹੋਇਆ ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਕੀ ਨਾਮ ਕਿਹੜਾ ਪਿੰਡ ਖਡੂਰ ਸਾਹਿਬ ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਮੁੰਡਾ ਕੀ ਮੰਗ ਕਰਦੇ ਜੀ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ ਫਿਰ ਨਾ ਜੋਗਿੰਦਰ ਕੌਰ ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ ਕੀ ਘਟਨਾ ਸੀ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਪਤਾ ਨਹੀਂ ਮੈਂ ਤੇ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ 8 ਲੱਖ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਸੀ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਜੀ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ
ਮਹਾਰਾਜ ਵੀ ਨਾਮ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ, ਚੰਗਾ ਭਲਾ ਗਿਆ, ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ, ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ, ਮੁੰਡੇ ਨੂੰ ਛੱਡ ਕੇ ਗਿਆ ਕਿ ਇਹਨੂੰ ਕੁੱਟਿਆ ਬੜਾ, ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ, ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ। ਰਣਜੀਤ ਸਿੰਘ, 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ, ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਕੁੱਟ ਮਾਰਾ ਵੇ, ਸੱਟਾਂ ਲੱਗੀਆਂ, ਆਹ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ, ਕੀ ਗੱਲਬਾਤ ਹੋਈ ਸਾਰੀ? ਹੈ? ਪਤਾ ਨਹੀਂ, ਮੈਂ ਤਾਂ ਇੱਥੇ ਨਹੀਂ, ਮੈਂ ਉਹ IT 'ਚ ਰਹਿੰਦੀ ਵੱਡੇ ਮੁੰਡੇ ਕੋਲ। ਮੈਂ ਤਾਂ ਮਰਿਆ ਹੀ ਸੁਣਿਆ, ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ? ਹਾਂਜੀ, ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰੇ, ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਉਂਦੇ, ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ, ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਦੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਦੇ ਬੰਨ ਕੇ ਕੁੱਟਦੇ ਰਹੇ। ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ, ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਵੀ ਨਾਮ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ
ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਰਣਜੀਤ ਸਿੰਘ ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ ਵੇ। ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਕੀਤੀ ਗਈ ਹੈ? ਕੁੱਟ ਮਾਰ ਕੁੱਟਿਆ 8 ਲੱਖ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ। ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਦਾ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਦੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ। ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਰਣਜੀਤ ਸਿੰਘ। ਕਿੰਨੀ ਕੁ ਉਮਰ ਸੀ? 37 ਸਾਲ।
ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਤਾਂ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੇ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਪਤਾ ਸਾਰੀ ਹੋਈ ਹੈ? ਪਤਾ ਨਹੀਂ ਮੈਂ ਤਾਂ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤਾਂ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਜਿਹੜੀ ਕੁੱਟਮਾਰ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ 8 ਲੱਖ ਤੋਂ। ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਗੱਲ ਸਹੀ ਦੱਸੋ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ। ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਅਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਕੀ ਨਾਮ ਕਿਹੜਾ ਪਿੰਡ? ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ? ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਤਾਂ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੇ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਪਤਾ ਸਾਰੀ ਹੋਈ ਹੈ? ਪਤਾ ਨਹੀਂ ਮੈਂ ਤਾਂ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤਾਂ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਜਿਹੜੀ ਕੁੱਟਮਾਰ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ 8 ਲੱਖ ਤੋਂ। ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਗੱਲ ਸਹੀ ਦੱਸੋ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੇ ਰਹੇ।
ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ? ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ, ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ ਏ। ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ, ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨੀ, ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾਂ, ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ, ਜਿਹੜੀ ਕੁੱਟਮਾਰ ਕੀਤੀ ਗਈ ਹੈ? ਕੁੱਟ ਮਾਰ ਕੁੱਟਿਆ 8 ਲੱਖ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ। ਪੁਲਿਸ ਆਈ ਸੀ ਮੌਕੇ ਤੇ? ਹਾਂਜੀ, ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ, ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ
ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੇ ਕੁੱਟ ਮਾਰ ਕੀਤੀ ਗਈ ਸਾਰੀ? ਸੱਟ ਮਾਰਾ ਵੇ, ਸੱਟਾਂ ਲੱਗੀਆਂ ਆ ਵੇਖੋ। ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ, ਕੀ ਗੱਲਬਾਤ ਹੋਈ ਪਤਾ ਸਾਰੀ? ਹੋਈ ਹੈ? ਮੈਂ ਤਾਂ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤਾਂ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ, ਜਿਹੜੀ ਕੁੱਟ ਮਾਰ ਕੀਤੀ ਗਈ ਹੈ? ਕੁੱਟ ਮਾਰੇ, ਕੁੱਟਿਆ ਕੇ ਲੱਕ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ, ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ, ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਨਹੀਂ, ਵੱਲੋਂ ਕੁੱਟ ਮਾਰ ਕੀਤੀ ਗਈ ਹੈ? ਹਾਂਜੀ, ਕੁੱਟ ਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ। ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ, ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ, ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ।
ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਰਣਜੀਤ ਸਿੰਘ ਕਿੰਨੀ ਕੁ ਉਮਰ ਸੀ? 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਸੀ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨੀ, ਮੈਂ ਤੇ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ ਮੈਨੂੰ ਫੋਨ ਗਿਆ ਤੇ ਫੇਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ ਕੇ ਲੱਕ ਤੋਂ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਸੀ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੇ ਰਹੇ ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਕੀ ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਰਣਜੀਤ ਸਿੰਘ ਕਿੰਨੀ ਕੁ ਉਮਰ ਸੀ? 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਸੀ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨੀ, ਮੈਂ ਤੇ ਇੱਥੇ ਨਹੀਂ ਮੈਂ ਉਹ IT ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ
ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ ਕੇ ਲੱਕ ਤੋਂ। ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਗੱਲ ਸਹੀ ਹੈ ਦੱਸੋ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਸੀ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਨੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਵੀ ਨਾਂ ਗਿੰਦਰ ਦਾ ਰਹਿੰਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਿਆ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰੋਂ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਰਣਜੀਤ ਸਿੰਘ ਕਿੰਨੀ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਨੂੰ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਤਾਂ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਲੱਗਦਾ ਸੀ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਸਾਰੀ ਇਹ? ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ ਕੀ ਘਟਨਾ ਸੀ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਪਤਾ ਨਹੀਂ ਮੈਂ ਤੇ ਇੱਥੇ ਨਹੀਂ ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ ਕੇ ਲੱਕ ਤੋਂ। ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਗੱਲ ਸਹੀ ਹੈ ਦੱਸੋ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਸੀ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਨੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਨਾਂ ਗਿੰਦਰ ਦਾ ਰਹਿੰਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਅਜੇ ਕਲੀਅਰ ਨਹੀਂ ਹੋਇਆ।
ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਰਣਜੀਤ ਸਿੰਘ। ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ? ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨਹੀਂ, ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਕੀਤੀ ਗਈ ਹੈ? ਕੁੱਟ ਮਾਰ ਕੁੱਟਿਆ 8 ਲੱਖ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ। ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ
ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਨੂੰ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੇ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਇਸ ਤੁਹਾਡਾ ਇਹ ਮੇਰਾ ਮੁੰਡਾ ਕੀ ਘਟਨਾ ਹੈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਪਤਾ ਸਾਰੀ ਹੋਈ ਹੈ ਪਤਾ ਨਹੀਂ ਮੈਂ ਤੇ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ ਕੇ ਲੱਕ ਤੋਂ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਦੇ ਬੰਨ ਕੇ ਕੁੱਟਦੇ ਰਹੇ ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਵੀ ਨਾਮ ਗਿੰਦਰ ਦਾ ਲੈਂਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਨੂੰ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੇ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ
ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨਹੀਂ, ਮੈਂ ਤਾਂ ਇੱਥੇ ਨਹੀਂ, ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤਾਂ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾਂ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ? ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ? ਰਣਜੀਤ ਸਿੰਘ। ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨਹੀਂ, ਮੈਂ ਤਾਂ ਇੱਥੇ ਨਹੀਂ, ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤਾਂ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾਂ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ, ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ,
ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਰਣਜੀਤ ਸਿੰਘ, 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ? ਮੈਂ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਲੱਗਦਾ ਸੀ ਕਿ ਇਹਨੇ ਕੁੱਟ ਮਾਰ ਕੀਤੀ ਗਈ ਸਾਰੀ? ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ? ਹਾਂਜੀ ਜਿਹੜੀ ਕੁੱਟ ਮਾਰ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ ਕੇ ਲੱਕ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ। ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਦੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਦੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟ ਮਾਰ ਕੀਤੀ ਗਈ ਹੈ? ਹਾਂਜੀ ਕੁੱਟ ਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ
ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਮੁੰਡਾ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੇ ਕੁੱਟ ਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਇਸ ਤੁਹਾਡਾ ਇਹ ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਪਤਾ ਸਾਰੀ ਹੋਈ ਹੈ ਪਤਾ ਨੀ, ਮੈਂ ਤਾਂ ਇੱਥੇ ਨਹੀਂ ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤਾਂ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟ ਮਾਰ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੋਈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਦੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਦੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟ ਮਾਰ ਕੀਤੀ ਗਈ ਹੈ ਹਾਂਜੀ ਕੁੱਟ ਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਵੀ ਨਾਮ ਗਿੰਦਰ ਦਾ ਰਹਿੰਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਉਹ ਵਿਅਕਤੀ ਖਡੂਰ ਸਾਹਿਬ ਦਾ। ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ। ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ
ਹਾਂਜੀ ਮੈਂ ਇਹਨਾਂ ਦੀ ਵਾਈਫ ਹੀ ਆ ਕਿੰਨੇ ਬੱਚੇ ਨੇ ਕੁੜੀ ਨੂੰ ਮੈਂ ਕੀ ਮੰਗ ਕਰਦੇ ਜੀ ਅਗਾਂਹ ਤੱਕ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿਹਦੇ ਨਾਲ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਪਤਾ ਸਾਰੀ ਹੋਈ ਹੈ ਪਤਾ ਨਹੀਂ ਮੈਂ ਤੇ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਨੂੰ ਫੋਨ ਗਿਆ ਤੇ ਫੇਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਨੇ ਕੁੱਟ ਕੇ ਦੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਦੇ ਬੰਨ ਕੇ ਕੁੱਟਦੀ ਰਹੇ ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਨਾ ਗਿੰਦਰ ਦਾ ਰਹਿੰਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਅਜੇ ਕਲੀਅਰ ਨਹੀਂ ਹੋਇਆ ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਖਬਰ ਖਡੂਰ ਸਾਹਿਬ ਤੋਂ ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੋਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਹੀ ਆ ਕਿੰਨੇ ਬੱਚੇ ਨੇ ਕੁੜੀ ਨੂੰ ਮੈਂ ਕੀ ਮੰਗ ਕਰਦੇ ਜੀ ਅਗਾਂਹ ਤੱਕ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿਹਦੇ ਨਾਲ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਹੋਈ ਹੈ ਪਤਾ ਨਹੀਂ ਮੈਂ ਤੇ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਨੂੰ ਫੋਨ ਗਿਆ ਤੇ ਫੇਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਨੇ ਕੁੱਟ ਕੇ ਦੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਦੇ ਬੰਨ ਕੇ ਕੁੱਟਦੀ ਰਹੇ
ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਤੇ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ? ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ, ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ, ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਤਾਂ ਕੰਮ ਕਰਦੀ ਜੋ, ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਇਸ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ? ਹਾਂਜੀ, ਕੀ ਗੱਲਬਾਤ ਹੋਈ ਪਤਾ ਸਾਰੀ? ਹੋਈ ਹੈ? ਪਤਾ ਨੀ, ਮੈਂ ਤਾਂ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤਾਂ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾਂ, ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ, ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰ ਕੁੱਟਿਆ 8 ਲੱਖ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਗੱਲ ਸਹੀ ਦੱਸੋ। ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ? ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ, ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਤੇ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ
ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਰਣਜੀਤ ਸਿੰਘ 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਮੰਗ ਕਰਦੇ ਜੀ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿਹਨੇ ਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ? ਹਾਂਜੀ ਕੀ ਗੱਲ ਹੋਈ ਸਾਰੀ? ਪਤਾ ਨਹੀਂ, ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਦੇ ਕੁੱਟ ਕੇ ਦੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਦੇ ਬੰਨ ਕੇ ਕੁੱਟਦੇ ਰਹੇ। ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ।
ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨੀ, ਮੈਂ ਤੇ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ 8 ਲੱਖ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ ਕਿੰਨੇ ਕਿਹਦੇ ਨਹੀਂ, ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਵੀ ਨਾਮ ਗਿੰਦਰ ਦਾ ਲੈਂਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਤੇ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਜੇ ਕਲੀਅਰ ਨਹੀਂ ਹੋਇਆ ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਭੋਗ ਕਰ ਰਹੇ ਆ ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਖਬਰ ਖਡੂਰ ਸਾਹਿਬ ਤੋਂ ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨੀ, ਮੈਂ ਤੇ ਇੱਥੇ ਨਹੀਂ ਮੈਂ ਉਹ IT ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ
ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ 8 ਲੱਖ ਤੋਂ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਗੱਲ ਸਹੀ ਦੱਸੋ। ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਸੀ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਦੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਅਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ? ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਿਆ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਸੀ ਸਾਰੀ ਇਹ? ਹਾਂਜੀ, ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨੀ, ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾਂ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ, ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰ ਕੁੱਟਿਆ 8 ਲੱਖ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਗੱਲ ਸਹੀ ਦੱਸੋ। ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਸੀ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਦੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ, ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ।
ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿਹਨੇ ਨੂੰ ਕੁੱਟ ਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ, ਕੀ ਗੱਲਬਾਤ ਹੋਈ ਪਤਾ ਸਾਰੀ? ਹੋਈ ਹੈ? ਪਤਾ ਨਹੀਂ, ਮੈਂ ਤਾਂ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤਾਂ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ, ਜਿਹੜੀ ਕੁੱਟ ਮਾਰ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ। ਪੁਲਿਸ ਆਈ ਸੀ ਮੌਕੇ ਤੇ? ਹਾਂਜੀ। ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟ ਮਾਰ ਕੀਤੀ ਗਈ ਹੈ? ਹਾਂਜੀ, ਕੁੱਟ ਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ। ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ। ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ
ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਕੀ ਨਾਮ ਆ, ਕਿਹੜਾ ਪਿੰਡ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰੋਂ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਅਨੇਕ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ? ਕੁੜੀ ਨੂੰ ਮੈਂ ਕੀ ਮੰਗ ਕਰਦੇ ਜੀ ਅਗਾਂਹ ਤੱਕ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿਹਦੇ ਨਾਲ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨਹੀਂ ਮੈਂ ਤੇ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਨੂੰ ਫੋਨ ਗਿਆ ਤੇ ਫੇਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੋਈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਨੇ ਕੁੱਟ ਕੇ ਦੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਦੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਹਾਂਜੀ, ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਕੀ ਨਾਮ ਆ, ਕਿਹੜਾ ਪਿੰਡ? ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰੋਂ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਅਨੇਕ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਕਿੰਨੀ ਰਣਜੀਤ ਸਿੰਘ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ? ਕੁੜੀ ਨੂੰ ਮੈਂ ਕੀ ਮੰਗ ਕਰਦੇ ਜੀ ਅਗਾਂਹ ਤੱਕ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿਹਦੇ ਨਾਲ ਕੁੱਟਮਾਰ ਕੀਤੀ ਗਈ ਸਾਰੀ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ
ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਸੀ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨੀ, ਮੈਂ ਤੇ ਇੱਥੇ ਨਹੀਂ, ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾਂ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ? ਹਾਂਜੀ ਜਿਹੜੀ ਕੁੱਟਮਾਰ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ 8 ਲੱਖ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ ਸਾਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਸੀ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਕੀ ਨਾਮ ਕਿਹੜਾ ਪਿੰਡ? ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਰਣਜੀਤ ਸਿੰਘ। ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਸਾਰੀ? ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਸੀ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨੀ, ਮੈਂ ਤੇ ਇੱਥੇ ਨਹੀਂ, ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾਂ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ? ਹਾਂਜੀ ਜਿਹੜੀ ਕੁੱਟਮਾਰ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ 8 ਲੱਖ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਸੀ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ, ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ,
ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਅਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਿਆ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਰਣਜੀਤ ਸਿੰਘ, 37 ਸਾਲ। ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਮੰਗ ਕਰਦੇ ਜੀ ਮੈਂ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਲੱਗਦਾ ਸੀ ਕਿਹਨੇ ਨੂੰ ਕੁੱਟਮਾਰ ਕੀਤੀ ਗਈ ਸਾਰੀ? ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨਹੀਂ, ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਦੇ ਕੁੱਟ ਕੇ ਦੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਦੇ ਬੰਨ ਕੇ ਕੁੱਟਦੇ ਰਹੇ। ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ
ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ? 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨੀ, ਮੈਂ ਤੇ ਇੱਥੇ ਨਹੀਂ ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ 8 ਲੱਖ ਤੋਂ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਲੈਂਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ ਖਡੂਰ ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ। ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ? 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ?
ਮੈਂ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿਹਨੇ ਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਪਤਾ ਸਾਰੀ ਹੋਈ ਹੈ ਪਤਾ ਨਹੀਂ ਮੈਂ ਤਾਂ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਨੂੰ ਫੋਨ ਗਿਆ ਤੇ ਫੇਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਨਹੀਂ, ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ ਮਹਾਰਾਜ ਵੀ ਨਾਮ ਗਿੰਦਰ ਦਾ ਲੈਂਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ ਖਡੂਰ ਸਾਹਿਬ ਦਾ ਜੀ ਹਾਂਜੀ ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਪਤਾ ਵਾ ਜੀ ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਕੀ ਨਾਮ ਕਿਹੜਾ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਿਆ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰੋਂ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ ਨਾਂ ਸੀਗਾ ਰਣਜੀਤ ਸਿੰਘ ਕਿੰਨੀ ਕੁ ਉਮਰ ਸੀ 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ ਕੁੜੀ ਨੂੰ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿਹਨੇ ਨੂੰ ਕੁੱਟਮਾਰ ਕੀਤੀ ਗਈ ਸਾਰੀ ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਮੁੰਡਾ। ਕੀ ਘਟਨਾ ਹੈ ਸਾਰੀ ਇਹ ਹਾਂਜੀ ਕੀ ਗੱਲਬਾਤ ਹੋਈ ਸਾਰੀ ਹੋਈ ਹੈ ਪਤਾ ਨਹੀਂ ਮੈਂ ਤਾਂ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਨੂੰ ਫੋਨ ਗਿਆ ਤੇ ਫੇਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਹੈ ਸਾਰੀ ਇਹ ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਨਹੀਂ, ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ
ਮਹਾਰਾਜ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ? ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ, ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟੇ ਆਉਣਾ ਆ, ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ, ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ, ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ, ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ। ਰਣਜੀਤ ਸਿੰਘ, 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਮੁੰਡਾ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਕੰਮ ਕਰਦੀ, ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿ ਇਹਨੇ ਕੁੱਟ ਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ, ਆਹ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ, ਕੀ ਗੱਲਬਾਤ ਹੋਈ ਪਤਾ ਸਾਰੀ? ਹੋਈ ਹੈ? ਮੈਂ ਤਾਂ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤਾਂ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾਂ, ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ? ਹਾਂਜੀ, ਜਿਹੜੀ ਕੁੱਟ ਮਾਰ ਕੀਤੀ ਗਈ ਹੈ? ਕੁੱਟ ਮਾਰੇ, ਕੁੱਟਿਆ 8 ਲੱਖ ਤੋਂ। ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ, ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ, ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਤੇ ਬੰਨ ਕੇ ਕੁੱਟਦੇ ਰਹੇ। ਕਿਹਦੇ ਵੱਲੋਂ ਕੁੱਟ ਮਾਰ ਕੀਤੀ ਗਈ ਹੈ? ਹਾਂਜੀ, ਕੁੱਟ ਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ
ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਕੀ ਨਾਮ ਆ, ਕਿਹੜਾ ਪਿੰਡ ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਤਾਂ ਮੈਂ ਸੁੱਟ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਤਾਂ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿਹਦੇ ਨਾਲ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਹੋਈ ਸਾਰੀ ਇਹ? ਹਾਂਜੀ, ਕੀ ਗੱਲਬਾਤ ਹੋਈ ਸਾਰੀ? ਪਤਾ ਨਹੀਂ, ਮੈਂ ਤੇ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ, ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰੇ ਕੁੱਟਿਆ ਕੇ ਲੱਕ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ। ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ। ਪੁਲਿਸ ਆਈ ਸੀ ਮੌਕੇ ਤੇ? ਹਾਂਜੀ, ਗਿੰਦਰ ਆ ਕੋਈ ਸਰਪੰਚ ਇੱਥੇ। ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ। ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਹੋਈ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਨੇ ਕੁੱਟ ਕੇ ਦੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਦੇ ਬੰਨ ਕੇ ਕੁੱਟਦੇ ਰਹੇ। ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ, ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ। ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ। ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ, ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ, ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਕੀ ਨਾਮ ਆ, ਕਿਹੜਾ ਪਿੰਡ? ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ।
ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰੋਂ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਰਣਜੀਤ ਸਿੰਘ ਕਿੰਨੀ ਕੁ ਉਮਰ ਸੀ? 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ? ਕੁੜੀ ਮੁੰਡਾ ਵੇ। ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਸੀ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨੀ, ਮੈਂ ਤੇ ਇੱਥੇ ਨਹੀਂ ਮੈਂ ਉਹ ਆਈਟੀ ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ? ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰ ਕੁੱਟਿਆ 8 ਲੱਖ ਤੋਂ ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ? ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਉਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਦਾ ਨੇ ਗਿੰਦਰ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ ਕੀ ਘਟਨਾ ਸੀ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਵੀ ਨਾਮ ਗਿੰਦਰ ਦਾ ਲੈਂਦੇ ਆ ਮੈਨੂੰ ਨਹੀਂ ਇੰਨਾ ਪਤਾ ਮੈਂ ਦੇਖਿਆ ਨਹੀਂਗਾ ਮੈਂ ਪਿੰਡ ਝੂਠ ਮਾਰਾਂ ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮੁੱਢਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਕੀ ਨਾਮ ਕਿਹੜਾ ਪਿੰਡ? ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ ਮੈਂ ਵੀ ਉੱਥੇ ਦਵਾਈ ਪਾਉਣ ਲੱਗੀ ਤੂੰ ਕਿਵੇਂ ਅੰਦਰ ਖੜਿਆ ਅੰਦਰੋਂ ਉੱਥੇ ਰਾਚੀ ਡਿੱਗ ਗਿਆ ਮੁੜ ਕੇ ਉੱਠਿਆ ਨਹੀਂ ਜੋ ਗਿਆ ਮੈਂ ਉਜੜ ਗਈ ਮੇਰੇ ਬੱਚਿਆਂ ਦਾ ਕੀ ਹੋਊਗਾ ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ? ਰਣਜੀਤ ਸਿੰਘ ਕਿੰਨੀ ਕੁ ਉਮਰ ਸੀ? 37 ਸਾਲ ਹਾਂਜੀ ਮੈਂ ਇਹਨਾਂ ਦੀ ਵਾਈਫ ਵੀ ਆ ਕਿੰਨੇ ਬੱਚੇ ਨੇ? ਕੁੜੀ ਮੁੰਡਾ ਵੇ। ਕੀ ਮੰਗ ਕਰਦੇ ਜੀ? ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ ਲੱਗਦਾ ਸੀ ਕਿ ਇਹਨੂੰ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆਹ ਵੇਖੋ ਮੇਰਾ ਨਾਂ ਜੋਗਿੰਦਰ ਕੌਰ। ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਸੀ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਸਾਰੀ? ਹੋਈ ਹੈ? ਪਤਾ ਨੀ, ਮੈਂ ਤੇ ਇੱਥੇ ਨਹੀਂ ਮੈਂ ਉਹ IT ਚ ਰਹਿਨੀ ਵੱਡੇ ਮੁੰਡੇ ਕੋਲ ਮੈਂ ਤੇ ਮਰਿਆ ਹੀ ਸੁਣਿਆ ਇਹ ਮੈਂ ਪਿਆ ਦੀ ਝੂਠ ਮਾਰਾ ਮੈਂ
ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਕੁੱਟ ਮਾਰ ਕੁੱਟਿਆ 8 ਲੱਖ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਗੱਲ ਸਹੀ ਹੈ ਦੱਸੋ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਸੀ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਨੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਦੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਨਹੀਂ। ਕੁੱਟਮਾਰ ਕੀਤੀ ਗਈ ਹੈ? ਹਾਂਜੀ ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ। ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਬਿੰਦਵਾਲ ਸਾਹਿਬ ਦੇ SHO ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਅਤੇ ਮੁੱਢਲੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਨਾਮ ਕਿਹੜਾ ਪਿੰਡ? ਪਿੰਡ ਖਡੂਰ ਸਾਹਿਬ। ਕੀ ਘਟਨਾ ਹੋਈ ਸਾਰੀ ਇਹ? ਇਹ ਘਟਨਾ ਭਾਜੀ ਘਰੋਂ ਗਿਆ ਚੰਗਾ ਭਲਾ ਗਿਆ ਜੋ ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ ਤੇ ਬਾਅਦ ਚੋਂ ਮੁੜ ਕੇ ਅੱਧੀ ਕਰਾਲ 9:30 ਵਜੇ ਦਾ ਟਾਈਮ ਆ। ਮੁੰਡੇ ਨੂੰ ਛੱਡ ਕੇ ਗਿਆ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ? ਅੰਦਰੋਂ ਉੱਥੇ ਰਾਚੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ ਰਣਜੀਤ ਸਿੰਘ, ਕਿੰਨੀ ਕੁ ਉਮਰ ਸੀ? 37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ। ਕਿੰਨੇ ਬੱਚੇ ਨੇ? ਕੁੜੀ ਨੂੰ ਕੀ ਮੰਗ ਕਰਦੇ ਜੀ ਅਗਾਂਹ ਤੱਕ ਮੈਂ ਦੁਕਾਨ ਕੰਮ ਕਰਦੀ ਜੋ। ਮੈਂ 100 ਰੁਪਇਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ ਪਤਾ ਕਰਦੀ। ਲੱਗਦਾ ਸੀ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਸਾਰੀ? ਤੇ ਮਾਰਾ ਵੇ ਸੱਟਾਂ ਲੱਗੀਆਂ ਆ ਵੇਖੋ। ਫਿਰ ਨਾ ਜਗਿੰਦਰ ਕੋਲ ਕੀ ਲੱਗਦਾ ਸੀ ਤੁਹਾਡਾ ਇਹ? ਇਹ ਮੇਰਾ ਮੁੰਡਾ। ਕੀ ਘਟਨਾ ਸੀ ਸਾਰੀ ਇਹ? ਹਾਂਜੀ ਕੀ ਗੱਲਬਾਤ ਹੋਈ ਪਤਾ ਸਾਰੀ? ਹੋਈ ਹੈ? ਪਤਾ ਨਹੀਂ, ਮੈਂ ਤਾਂ ਇੱਥੇ ਨਹੀਂ, ਮੈਂ ਉਹ IT 'ਚ ਰਹਿਨੀ ਵੱਡੇ ਮੁੰਡੇ ਕੋਲ। ਮੈਂ ਤਾਂ ਮਰਿਆ ਹੀ ਸੁਣਿਆ। ਇਹ ਮੈਂ ਪਿਆ ਦੀ ਝੂਠ ਮਾਰਾਂ। ਮੈਨੂੰ ਫੋਨ ਗਿਆ ਤੇ ਫਿਰ ਅਸੀਂ ਆ ਗਏ। ਕਿੰਨਾ ਵੱਲੋਂ ਕੁੱਟਿਆ ਗਿਆ ਨਾ ਹਾਂਜੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ? ਕੁੱਟ ਮਾਰ ਕੁੱਟਿਆ 8 ਲੱਖ ਕਿੰਨੇ ਕੁੱਟਿਆ ਜੀ ਪਤਾ ਲੱਗਾ ਕਿੰਨੇ ਕੁੱਟਿਆ ਮੈਨੂੰ ਨਹੀਂ ਇੰਨਾ ਖਿਆਲ ਆਇਆ ਗਿੰਦਰ ਕੋਈ ਆਂਦੇ ਪਤਾ ਨਹੀਂ ਕਿਹੜਾ ਪੁਲਿਸ ਆਈ ਸੀ ਮੌਕੇ ਤੇ? ਗੱਲ ਸਹੀ ਹੈ ਦੱਸੋ ਹਾਂਜੀ ਗਿੰਦਰ ਆ ਕੋਈ ਸਰਪੰਚ ਇੱਥੇ ਗਿੰਦਰ ਨੇ ਪਿੰਡ ਜੀ। ਖਡੂਰ ਸਾਹਿਬ ਇਹ ਜਿਹੜਾ ਮ੍ਰਿਤਕ ਸੀ ਕੀ ਲੱਗਦਾ ਸੀ ਤੁਹਾਡਾ? ਇਹ ਮੇਰਾ ਸਾਂਢੂ ਦਾ ਮੁੰਡਾ ਵਾ। ਕੀ ਘਟਨਾ ਸੀ ਸਾਰੀ ਇਹ? ਮੈਂ ਸੁਣੀ ਆ ਜੀ ਵੀ ਇਦਾਂ ਨੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਛੜੇ ਦੇ ਬੰਨ ਕੇ ਕੁੱਟਦੀ ਰਹੇ। ਕਿੰਨੇ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹਾਂਜੀ, ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ? ਮਹਾਰਾਜ ਨਾਮ ਗਿੰਦਰ ਦਾ ਰਹਿੰਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਦੇਖਿਆ ਨਹੀਂਗਾ, ਮੈਂ ਪਿੰਡ ਝੂਠ ਮਾਰਾਂ, ਮੈਂ ਦੇਖਿਆ ਵਾ ਕਿੱਥੋਂ ਦਾ ਵਾ ਉਹ ਵਿਅਕਤੀ? ਖਡੂਰ ਸਾਹਿਬ ਦਾ। ਜੀ ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ ਪੂਰਨ ਸਿੰਘ, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ।
ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ? ਬਸ ਜੀ ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ। ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ। ਖਬਰ ਖਡੂਰ ਸਾਹਿਬ ਤੋਂ, ਜਿੱਥੇ ਕਿ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਇੱਕ ਗਰੀਬ ਬੰਦਾ। ਖਬਰ ਕੀ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਵਿੱਚ ਪਿੰਡ ਦੇ ਸਾਬਕਾ ਸਰਪੰਚ ਨੇ ਕੁੱਟ-ਕੁੱਟ ਕੇ ਇੱਕ ਗਰੀਬ ਬੰਦਾ ਹੀ ਮਾਰ ਦਿੱਤਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ ਉਮਰ ਜਿਸ ਦੀ ਕਰੀਬਨ 35 ਸਾਲਾਂ ਦਾ ਸੀ, ਜੋ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਕੰਮ ਲਈ ਘਰੋਂ ਬਾਹਰ ਗਿਆ ਸੀ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ।